भारत च सानू पता जेडे देश च असीं रहिंदे आ उत्थे गावां आवारा जानवर ते कुत्ते वगैरह वो आम ही मिलते आ ते उन्हां दीआं घटनावां असीं रोजाना ही अगे तां सानू पता नहीं सी लगदा क्योंकि सोशल मीडिया च इहो जिहियां वापरियां हुई घटनावां का वेरवा घट आउंदा सी। हुण तां कोई ना कोई वीडियो साढ़े वेखण नूं मिलदी होई रहिंदी है। मैं इस अज वाली वीडियो दे विच जिहड़ा एक कुत्ते का हमला एक बच्चे ते हुंदा वो बच्चे तो किवें बीबियां छड़ाउण दा यतन करदियां किवें तीन चार कोले खड़े है जिहड़े उहनां दी मदद भी नहीं कर रहे। ये साडे समाज का हिस्सा बन गया भी किसी बिपता वेले भी असीं मदद करन नूं तैयार नहीं। वो कुत्ता खा रहा है बच्चे नूं, बड़ा खतरनाक कुत्ता है वो, खाई जांदा बच्चे नूं। वो बीबियां बेचारियां दोवें छड़ाउण दा यतन करदियां पर कोले पांच चार साथी खड़े है। बड़ा तरस आउंदा वेख के भी उन्होंने भोरा भी उन्होंने मदद नहीं की। बाद च एक साथी ने आके उन्होंने मदद की है तो किवें उस तो कुत्ता छड़ाया उन्हें तो उस तो पहला बीबियां किवें छड़ा सकदियां सी। आपां असल च गल ये है क्योंकि कदे भी साढ़े ते कोई भी जानवर हमला कर सकदा भारत का तां इह एक जिवें कह दईए आम चलण है। पहले मैं एक छोटी जी कहानी सुना दिया भी हथियार की हुंदा ते मौके ते किवें वरत्या जांदा क्योंकि अज मौके दे हथियार की आपां गल करनी है। अकबर ने बीरबल नूं पुछिया भी सारिआं नालों वधिया हथियार किहड़ा। बीरबल कहिंदा जी सारिआं नालों वधिया हथियार उह हुंदा जिहड़ा मौके ते कम आ जाए, जिहड़ा कम नहीं दिंदा। जे साडे कोले तोप है मारन वाला सानूं छुरे वाला आ गया तोप की करूगी, जे साडे कोले हवाई जहाज आ मारन वाला साडे कोले कोई उहो जहाज आ गया जिहड़ा हवाई जहाज की मार च भी नहीं आउंदा सी हवाई जहाज की करूगा। जदों किले उन्ना चिर ही किलियां दा रूप दे विच असीं सुरक्षित रहे हैं जिन्ना चिर तोपां तां बन गईआं सी जिन्ना चिर हवाई जहाज नहीं बनिया। जदों हवाई जहाज बन गया ते किले दा मतलब ही नहीं रह गया कोई, मतलब ये एक हथियार दूजे नूं खत्म कर दिंदा। पर अज दी गल च आपां जिहड़ी करीए वी उह बीरबल नूं जदों पुछिआ बीरबल कहिंदा जी जिहड़ा मौके ते कम आ जाए। अकबर कन्नां दा कच्चा सी आपां नूं पता, अकबर नूं दूजे दो तिन्नां वजीरां ने इस गल नूं परखण वास्ते बीरबल नूं इक मस्त हाथी सी उहदे कमरे च छड्डण वास्ते कहता जी इहनूं कमरे च छड्डो पता लग जू हाथी तों किवें बचदा। उहनूं उस कमरे च छड्डता। ਹਾਥੀ ਮਸਤ ਜਦੋਂ ਬੀਰਬਲ ਬੱਲੀ ਨੂੰ ਆਇਆ ਤਾਂ ਉੱਥੇ ਇੱਕ ਕੁੱਤੀ ਸੀ ਆਪਦੇ ਕਤੂਰਿਆਂ ਨੂੰ ਲਈ ਬੈਠੀ। ਉਹਨੇ ਉਹ ਕਤੂਰਾ ਚੱਕ ਕੇ ਹਾਥੀ ਦੇ ਸਿਰ 'ਚ ਮਾਰਿਆ। ਜਦੋਂ ਕਤੂਰਾ ਚੀਕਿਆ ਬਹੁਤ ਉੱਚੀ ਦੇ ਕੇ ਰੌਲਾ ਪਾਉਣ ਲੱਗਾ ਤਾਂ ਉਹ ਹਾਥੀ ਸੀ ਜਿਹੜਾ ਉੱਥੋਂ ਛੱਡ ਕੇ ਬੀਰਬਲ ਨੂੰ ਭੱਜ ਗਿਆ ਅਤੇ ਬੀਰਬਲ ਨੇ ਸਾਬਤ ਕਰਤਾ ਵੀ ਮੌਕੇ ਦਾ ਹਥਿਆਰ ਕਤੂਰਾ ਵੀ ਹੋ ਸਕਦਾ ਹੈ। ਸੋ ਅੱਜ ਆਪਾਂ ਮੌਕੇ ਦੇ ਹਥਿਆਰ ਦੀ ਗੱਲ ਕਰਨੀ ਹੈ। ਪਹਿਲੀ ਗੱਲ ਤਾਂ ਇਹ ਵੀ ਕੁੱਤੇ ਤੋਂ ਬਚਿਆ ਕਿਵੇਂ ਜਾਵੇ ਜਾਂ ਕੋਈ ਡੰਗਰ ਆ ਉਹ ਤੋਂ ਬਚਿਆ ਕਿਵੇਂ ਜਾਵੇ। ਸਾਡੇ ਆਮ ਘਰਾਂ 'ਚ ਕੁੱਤੇ ਰੱਖੇ ਹੋਏ ਆ ਅਤੇ ਆਵਾਰਾ ਕੁੱਤੇ ਬਹੁਤ ਆ ਭਾਰਤ 'ਚ, ਉਹਦੇ ਵਾਸਤੇ ਬੀਬੀ ਮੇਨਕਾ ਗਾਂਧੀ ਦਾ ਇੱਕ ਬੜਾ ਖਤਰਨਾਕ ਡਿਸੀਜਨ ਹੈ ਵੀ ਆਵਾਰਾ ਕੁੱਤਿਆਂ ਨੂੰ ਫੜਨਾ ਜਾਂ ਮਾਰਨਾ ਨਹੀਂ ਚਾਹੀਦਾ। ਇਹ ਕਿਉਂਕਿ ਬੰਦੇ ਖਾਈ ਜਾਂਦੇ ਆ, ਉਹ ਸਾਨੂੰ ਰੋਜ਼ ਪਤਾ ਵੀ ਹੱਡਾ ਰੋੜੀ ਦੇ ਕੁੱਤੇ ਜਵਾਕਾਂ ਨੂੰ ਵੀ ਖਾ ਜਾਂਦੇ ਆ, ਸਾਡੇ ਤਾਂ ਬੰਦਿਆਂ ਨੂੰ ਵੀ ਖਾ ਜਾਂਦੇ ਆ। ਜਾਨਵਰਾਂ ਦੀ ਅਸੀਂ ਰੱਖਿਆ ਕਰਨੀ ਚਾਹੁੰਦੇ ਹਾਂ ਇਹਦੇ 'ਚ ਕੋਈ ਰੌਲਾ ਨਹੀਂ, ਪਰ ਜਾਨਵਰਾਂ ਨਾਲੋਂ ਪਹਿਲਾਂ ਉਸ ਬੰਦਿਆਂ ਦੀ ਤਾਂ ਰੱਖਿਆ ਕਰ ਲਈਏ ਘੱਟੋ ਘੱਟ। ਜਿਹੜੇ ਜਾਨਵਰ ਵੀ ਜ਼ਰੂਰੀ ਆ ਸਮਾਜ 'ਚ, ਇਹ ਨਹੀਂ ਕਹਿੰਦੇ ਆਪਾਂ ਨਹੀਂ ਜ਼ਰੂਰੀ, ਪਰ ਜਾਨਵਰਾਂ ਨੂੰ ਜਿਹੜੇ ਬੰਦੇ ਪਾਲਦੇ ਆ ਉਹ ਆਪਦੇ ਪੁੱਤਾਂ ਨਾਲੋਂ ਵੀ ਵੱਧ ਪਿਆਰ ਕਰਦੇ ਆ, ਤਾਂ ਆਵਾਰਾ ਜਾਨਵਰਾਂ ਦਾ ਕੋਈ ਨਾ ਕੋਈ ਹੀਲਾ ਵਸੀਲਾ ਜ਼ਰੂਰ ਹੋਣਾ ਚਾਹੀਦਾ। ਉਹ ਕੁੱਤਾ ਜਿਹਦੀ ਮੈਂ ਗੱਲ ਕਰਦਾ ਉਸ 'ਤੇ ਦੋ ਬੀਬੀਆਂ, ਜੇਕਰ ਉਹਨਾਂ ਨੂੰ ਇਹ ਮੇਰੇ ਢੰਗ ਦਾ ਪਤਾ ਹੁੰਦਾ ਉਹਨਾਂ ਨੂੰ ਕਿਸੇ ਨੂੰ ਆਵਾਜ਼ ਮਾਰਨ ਦੀ ਲੋੜ ਨਹੀਂ ਸੀ ਕਿਉਂਕਿ ਉਹਨਾਂ ਕੋਲ ਦੋ ਸਾਧਨ ਖੜੇ, ਇੱਕ ਉਹਨਾਂ ਕੋਲ ਸਕੂਟਰੀ ਖੜੀ ਹੈ, ਇੱਕ ਉਹਨਾਂ ਕੋਲ ਮੋਟਰਸਾਈਕਲ ਖੜਾ, ਉਹਨਾਂ ਦੋਨਾਂ ਦੇ ਵਿੱਚ ਹੀ ਚਾਬੀਆਂ, ਉਹਨਾਂ ਚਾਬੀਆਂ ਨਾਲ ਹੀ ਬਚਿਆ ਜਾ ਸਕਦਾ ਸੀ। ਚਾਬੀ ਮੌਕੇ ਦਾ ਬੀਰਬਲ ਵਾਂਗੂ ਸਭ ਤੋਂ ਵੱਡਾ ਹਥਿਆਰ ਆ ਜੇ ਸਾਡੇ ਕੋਲ ਇਕੱਲੇ ਕੁੱਤੇ ਤੋਂ ਨਹੀਂ, ਤੁਸੀਂ ਬੰਦੇ ਤੋਂ ਖਤਰਨਾਕ ਤੋਂ ਤੁਸੀਂ ਹੋਰ ਚੀਜ਼ ਤੋਂ ਵੀ ਬਚ ਸਕਦੀਆਂ, ਇਹਨੂੰ ਹਥਿਆਰ ਵਜੋਂ ਵਰਤ ਸਕਦੀਆਂ ਬੀਬੀਆਂ ਵੀ ਅਤੇ ਬੱਚੇ ਵੀ ਅਤੇ ਹੋਰ ਸਾਥੀ ਵੀ ਇਹਨੂੰ ਹਥਿਆਰ ਵਜੋਂ ਚਾਬੀ ਨੂੰ ਵਰਤ ਸਕਦੇ ਆ। ਪਰ ਆਪਾਂ ਪਹਿਲਾਂ ਗੱਲ ਕਰ ਦਈਏ ਵੀ ਉਹਦੇ ਕੁੱਤੇ ਤੋਂ ਬਚਣ ਵਾਸਤੇ ਪਹਿਲਾਂ ਅਗਾਊਂ ਕਿਵੇਂ ਕੀਤਾ ਜਾ ਸਕਦਾ ਹੈ। ਉਹਦੇ ਵਾਸਤੇ ਦੋ ਚੀਜ਼ਾਂ, ਨਾ ਤਾਂ ਉਹਦੇ ਵਾਸਤੇ ਬੀਬੀ ਆ ਜਿਹੜੀ ਉਹ ਢੰਗ ਉਹ ਅਪਣਾ ਸਕਦੀ ਹੈ ਜਿਹੜਾ ਮੈਂ ਦੱਸਣ ਲੱਗਾ,
ना ही ਉਹਦੇ ਵਾਸਤੇ ਬੱਚੇ ਅਪਣਾ ਸਕਦੇ ਕਿਉਂਕਿ ਬੱਚੇ ਤੇ ਬੀਬੀਆਂ ਦਾ ਸੁਭਾਅ ਜਿਨ੍ਹਾਂ ਦੇ ਤਾਂ ਕੁੱਤੇ ਰੱਖੇ ਵੀ ਆ ਉਹਨਾਂ ਨੂੰ ਤਾਂ ਮਾੜਾ ਮੋਟਾ ਉਹਨਾਂ ਵਾਸਤੇ ਨਾਲ ਮਿਲਣ ਜੁਲਣ ਦਾ ਨਾਲ ਉਹਨਾਂ ਤੋਂ ਬਚਣ ਦਾ ਕੋਈ ਢੰਗ ਤਰੀਕਾ ਆਉਂਦਾ ਹੋ ਸਕਦਾ ਪਰ ਆਮ ਸਾਥੀ ਨੂੰ ਉਹਦਾ ਨਹੀਂ ਨਾ ਹੀ ਜਿਹੜੇ ਸਾਡੇ ਡੰਗਰ ਫਿਰਦੇ ਆ ਆਵਾਰਾ ਨਾ ਹੀ ਉਹਨਾਂ ਤੋਂ ਆ ਬਚਣ ਦਾ ਕੋਈ ਢੰਗ ਤਰੀਕਾ ਸੋ ਸਾਨੂੰ ਕਿਵੇਂ ਬਚਣਾ ਚਾਹੀਦਾ ਹੁਣ ਆਪਾਂ ਇਸ ਗੱਲ 'ਤੇ ਕਰਾਂਗੇ ਜਦੋਂ ਵੀ ਕੁੱਤਾ ਸਾਨੂੰ ਸਾਡੇ ਵੱਲ ਨੂੰ ਕੋਈ ਲੱਗਦਾ ਵੀ ਉਹ ਥੋੜ੍ਹਾ ਜਿਹਾ ਕੌੜਦਾ ਜਾਂ ਸਾਡੇ ਵੱਲ ਆ ਸਕਦਾ ਤਾਂ ਜੇਕਰ ਸਾਥੀ ਉਹਦਾ ਜਾਣਕਾਰ ਹੈ ਤਾਂ ਉਹਨੂੰ ਇਗਨੋਰ ਕਰ ਦੇਵੇ ਤੁਸੀਂ ਵੇਖਿਆ ਹੋਊਗਾ ਸਾਡੇ ਘਰਾਂ 'ਚ ਆਮ ਕਰਕੇ ਮੰਗਤੇ ਫਿਰਦੇ ਆ ਉਹਨਾਂ ਦੇ ਮਗਰ ਬਹੁਤ ਕੁੱਤੇ ਫਿਰਦੇ ਹੁੰਦੇ ਆ ਉਹ ਕਦੇ ਵੀ ਉਹ ਕੁੱਤੇ ਨੂੰ ਮਾਰਦੇ ਵੀ ਨਹੀਂ ਉਹਨਾਂ ਦੇ ਕੱਛ 'ਚ ਡੰਡਾ ਜ਼ਰੂਰ ਹੁੰਦਾ ਪਰ ਉਹ ਕੁੱਤੇ ਦੇ ਨਾਲ ਨਾ ਤਾਂ ਅੱਖ ਮਿਲਾਉਂਦੇ ਆ ਅਤੇ ਨਾ ਹੀ ਉਹਨੂੰ ਮਾਰਦੇ ਆ ਘੂਰਦੇ ਆ ਅਤੇ ਨਾ ਹੀ ਉਹ ਕੁੱਤਾ ਜਿਹੜਾ ਟੌਂ ਟੌਂ ਜ਼ਰੂਰ ਕਰੀ ਜਾਂਦਾ ਪਰ ਉਹਨਾਂ ਦੇ ਹਮਲਾ ਨਹੀਂ ਕਰਦਾ ਇਹ ਸਿਰਫ ਉਹਨੂੰ ਇਗਨੋਰ ਕਰਨ ਦਾ ਢੰਗ ਤਰੀਕਾ ਦੂਜਾ ਹੈਗਾ ਵੀ ਉਹਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਨਹੀਂ ਵੇਖਣੀਆਂ ਜਦੋਂ ਅਸੀਂ ਕੁੱਤੇ ਦੇ ਵਿੱਚ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਵੇਖਦੇ ਹਾਂ ਤਾਂ ਕੁੱਤਾ ਹਮਲਾਵਰ ਹੋ ਜਾਂਦਾ ਇਹਦਾ ਸੁਭਾਅ ਇਸੇ ਤਰ੍ਹਾਂ ਅਸੀਂ ਹੁਣ ਬਚਣ ਦੇ ਤਰੀਕੇ ਦੀ ਅਸਲ 'ਚ ਗੱਲ ਕਰੀਏ ਜੇ ਬਚਿਆ ਕਿਵੇਂ ਜਾ ਸਕਦਾ ਪਹਿਲੀ ਗੱਲ ਤਾਂ ਵੀ ਕੁੱਤੇ ਹੀ ਦੋ ਕਿਸਮ ਦੇ ਆ ਇੱਕ ਕੁੱਤਾ ਤਾਂ ਹੈ ਜਿਹੜਾ ਪਾਗਲ ਨਹੀਂ ਗਾ ਜਿਹੜਾ ਹਲਕਿਆ ਹੋਇਆ ਨਹੀਂ ਹੈ ਜਿਹੜਾ ਥੋੜ੍ਹਾ ਜਿਹਾ ਜਿਵੇਂ ਬੰਦੇ ਗਰਮ ਹੁੰਦੇ ਆ ਕੌੜ ਹੁੰਦੇ ਆ ਉਵੇਂ ਉਹ ਕੌੜ ਜ਼ਰੂਰ ਆ ਵੀ ਉਹ ਆਏ ਗਏ ਨੂੰ ਪੈਂਦਾ ਮੋਟਰਸਾਈਕਲਾਂ ਮਗਰ ਵੀ ਕੁੱਤੇ ਅਸੀਂ ਭੱਜਦੇ ਵੇਖਿਆ ਗੱਡੀਆਂ ਮਗਰ ਵੀ ਭੱਜਦੇ ਵੇਖਿਆ ਪਰ ਇੱਕ ਕੁੱਤਾ ਹੁੰਦਾ ਹਲਕਿਆ ਹੋਇਆ ਹਲਕੇ ਹੋਏ ਕੁੱਤੇ ਸਾਨੂੰ ਜਿਹਦੇ 'ਤੇ ਹਮਲਾ ਹੁੰਦਾ ਉਹਨੂੰ ਕੋਈ ਪਤਾ ਨਹੀਂ ਉਹ ਹਲਕਿਆ ਉਹਨੂੰ ਕੋਈ ਪਤਾ ਨਹੀਂ ਉਹ ਸਧਾਰਨ ਆ ਉਹਨੂੰ ਪਤਾ ਨਹੀਂ ਕਿਹਦਾ ਹੈਗਾ ਕਿਹਦਾ ਨਹੀਂ ਉਹਨੂੰ ਤਾਂ ਸਿਰਫ ਇਹ ਆ ਵੀ ਮੈਂ ਹਮਲੇ ਤੋਂ ਕਿਵੇਂ ਬਚਾਂ ਹੁਣ ਉਹ ਹਲਕੇ ਹੋਏ ਕੁੱਤੇ ਦਾ ਸੁਭਾਅ ਕੀ ਹੈ ਵੀ ਉਹਨੇ ਤਾਂ ਹਰੇਕ ਨੂੰ ਹੀ ਪੈਣਾ ਉਹਦਾ ਤਾਂ ਮਤਲਬ ਹੀ ਕੋਈ ਨਹੀਂ ਅੱਖਾਂ ਮਿਲਾਓ ਚਾਹੇ ਨਾ ਮਿਲਾਓ ਕਿਉਂਕਿ ਉਹਦਾ ਦਿਮਾਗੀ ਸੰਤੁਲਨ ਆ ਜਿਹੜਾ ਉਹ ਵਿਗੜ ਚੁੱਕਾ ਉਹ ਤੋਂ ਵੀ ਅਸੀਂ ਬਚ ਸਕਦੇ ਹਾਂ ਕਿਉਂਕਿ ਤਕਲੀਫ ਦਾ ਤਾਂ ਉਹਨੂੰ ਵੀ ਪਤਾ ਨਾ ਵੀ ਮੈਨੂੰ ਤਕਲੀਫ ਮਿਲਦੀ ਹੈ ਜਾਂ ਕਿੱਥੋਂ ਮਿਲਦੀ ਹੈ ਹੁਣ ਆਪਾਂ ਉਹਦੇ ਬਚਣ ਦਾ ਢੰਗ ਤਰੀਕਾ ਕੀ ਹੈ ਵੀ ਸਾਡੇ ਕੋਲ ਇੱਕ ਚਾਬੀ ਹੈ ਮੋਟਰਸਾਈਕਲ ਦੀ ਜਾਂ ਸਕੂਟਰ ਦੀ ਉਸ ਚਾਬੀ ਨੂੰ ਅਸੀਂ ਹਥਿਆਰ ਕਿਵੇਂ ਬਣਾਉਣਾ ਮੈਂ ਤੁਹਾਨੂੰ ਸਿਰਫ ਇਹੀ ਦੱਸਦਾ ਵੀ ਆਪਾਂ ਇਹਨੂੰ ਅੰਗੂਠੇ 'ਚ ਇਹਦਾ ਛੱਲਾ ਪਾ ਲੈਣਾ ਛੱਲਾ ਇਹਦਾ ਅੰਗੂਠੇ 'ਚ ਪਾ ਕੇ ਇਹਦੇ ਇਸ ਤਰ੍ਹਾਂ ਆਪਾਂ ਮੁੱਠੀ ਮੀਚਣੀ ਆ ਜਦੋਂ ਆਪਾਂ ਮੁੱਠੀ ਮੀਚਦੇ ਹਾਂ ਨਾ ਇਹ ਮੁੱਠੀ ਦੇ ਅਗਲੇ ਪਾਸੇ ਚਾਬੀ ਦਾ ਸਿਰਾ ਨਿਕਲ ਆਉਂਦਾ ਜਦੋਂ ਇਹ ਚਾਬੀ ਦਾ ਸਿਰਾ ਨਿਕਲ ਆਉਂਦਾ ਜਦੋਂ ਆਪਾਂ ਮੁੱਠੀ ਬੰਦ ਕਰਕੇ ਉਹਦੇ ਸਿਰ 'ਚ ਮਾਰਦੇ ਹਾਂ ਕੁੱਤੇ ਦੇ ਤਾਂ ਉਹ ਚਾਬੀ ਦਾ ਜਿਹੜਾ ਸਿਰਾ ਹੈ ਉਹਦੇ ਸਿਰ 'ਚ ਵੱਜਦਾ ਬਹੁਤ ਜ਼ੋਰ ਦੇ ਨਾਲ ਸਿਰ 'ਚ ਵੱਜਦਾ ਉਹਦੇ ਜਦੋਂ ਸਿਰ 'ਚ ਵੱਜਦਾ ਤਾਂ ਉਹ ਕੁੱਤਾ ਤਕਲੀਫ ਮੰਨਦਾ ਛੱਡ ਦਿੰਦਾ ਹੁਣ ਫੜਨ ਦਾ ਤਰੀਕੇ ਦਾ ਤਰੀਕਾ ਕੀ ਹੈ ਕੁੱਤੇ ਦਾ ਵੀ ਜੇ ਤਾਂ ਉਹਨੇ ਲੱਤਾਂ ਬਾਹਾਂ ਤੋਂ ਫੜਿਆ ਤਾਂ ਉਹਨੂੰ ਅਸੀਂ ਕੁੱਤੇ ਨੂੰ ਬਚਾਉਣ ਦਾ ਯਤਨ ਵੀ ਕਰਨਾ ਬੱਚੇ ਨੂੰ ਵੀ ਬਚਾਉਣ ਦਾ ਯਤਨ ਕਰਨਾ ਫਿਰ ਉਹਦੇ ਸਿਰ 'ਤੇ ਵਾਰ ਕਰਕੇ ਵੇਖੋ ਜੇ ਸਿਰ 'ਤੇ ਵਾਰ ਕਰਕੇ ਛੱਡਦਾ ਕੁੱਤਾ ਤਾਂ ਭਲੀ ਹੈ ਫਿਰ ਉਹਦਾ ਨੁਕਸਾਨ ਕੁੱਤੇ ਦਾ ਵੀ ਨਹੀਂ ਹੋਇਆ ਅਤੇ ਬੱਚੇ ਦਾ ਵੀ ਨਹੀਂ ਹੋਇਆ ਬਚ ਗਿਆ ਪਰ ਕਈ ਵਾਰੀ ਕੁੱਤਾ ਜਿਹੜਾ ਇੰਨੇ ਖਤਰਨਾਕ ਅੰਗ ਤੋਂ ਫੜ ਲੈਂਦਾ ਜਿਵੇਂ ਗਲ ਤੋਂ ਫੜ ਲੈਂਦਾ ਜਾਂ ਜਿਹੜੇ ਕੁੱਤੇ ਦਾ ਜਿਹੜੇ ਮੈਂ ਤੁਹਾਨੂੰ ਵੀਡੀਓ ਅੱਜ ਦਿਖਾਉਣੀ ਆ ਉਹਨੂੰ ਉਹ ਬਹੁਤ ਖਤਰਨਾਕ ਢੰਗ ਦੇ ਨਾਲ ਫੜਿਆ ਹੋਇਆ ਉਹਦੇ ਪੱਟ ਖਾ ਗਿਆ ਕੁੱਤੇ ਦਾ ਕੁੱਤੇ ਕੁੱਤਾ ਉਹਦੇ ਪੱਟ ਖਾ ਗਿਆ ਪਰ ਉਹਦੇ ਗੁਪਤ ਅੰਗਾਂ 'ਤੇ ਵੀ ਉਹ ਹਮਲਾ ਕਰ ਸਕਦਾ ਸੀ ਬੱਚੇ ਦੀ ਉਹਨੂੰ ਨਕਾਰਾ ਕਰ ਸਕਦਾ ਸੀ ਸਾਰੀ ਉਮਰ ਵਾਸਤੇ ਉਹਨੂੰ ਹੁਣ ਬਚਾਉਣ ਵਾਸਤੇ ਸਾਨੂੰ ਤੇਜ਼ੀ ਕਰਨੀ ਪੈਣੀ ਹੈ ਇਹੋ ਜਿਹੇ ਅੰਗਾਂ ਵਾਸਤੇ ਗਲ ਫੜ ਲਿਆ ਜਾਂ ਸਾਡੇ ਇਹੋ ਜਿਹੇ ਅੰਗ ਫੜ ਲਏ ਤਾਂ ਸਾਨੂੰ ਬਹੁਤ ਹੀ ਤੇਜ਼ੀ ਕਰਨੀ ਪੈਣੀ ਛਡਾਉਣ ਵਾਸਤੇ ਫਿਰ ਇੱਕੋ ਹੀ ਢੰਗ ਆ ਫਿਰ ਹੋਰ ਕੋਈ ਢੰਗ ਨਹੀਂ ਵੀ ਇਸੇ ਤਰ੍ਹਾਂ ਪਾਈ ਹੋਈ ਚਾਬੀ ਦਾ ਇਹ ਜਿਹੜਾ ਵਾਰ ਹੈ ਇਹ ਉਹਦੀ ਅੱਖ 'ਤੇ ਕੀਤਾ ਜਾਵੇ ਹੋਰ ਕੋਈ ਢੰਗ ਨਹੀਂ ਉਹ ਤੋਂ ਬਚਣ ਦਾ ਉਹਦੀ ਅੱਖ 'ਤੇ ਕੀਤਾ ਜਾ ਸਕਦਾ ਉਹਦੇ ਨੱਕ 'ਤੇ ਕੀਤਾ ਜਾ ਸਕਦਾ ਜੇ ਤੁਸੀਂ ਹੋਰ ਵੀ ਬਚਾਉਣਾ ਚਾਹੁੰਦੇ ਹਨ ਕਿਉਂਕਿ ਨੱਕ ਤਾਂ ਉਹਦੇ 'ਤੇ ਕਰਨਾ ਬੜਾ ਔਖਾ ਹੈ ਉਹਦਾ ਮੂੰਹ ਪਾਇਆ ਹੋਇਆ ਉੱਥੇ ਚਾਬੀ ਨਹੀਂ ਜਾ ਸਕਦੀ ਛੇਤੀ ਜੇ ਉਹ ਪਹਿਲਾਂ ਹਮਲਾ ਕਰਨ ਦੀ ਸਥਿਤੀ ਜਾਂ ਤੁਹਾਨੂੰ ਪਤਾ ਲੱਗ ਗਿਆ ਤਾਂ ਤੁਸੀਂ ਨੱਕ 'ਤੇ ਆਪਦੇ ਇਸ ਅੰਗੂ ਮੁੱਠੀ ਦੇ ਮਗਲੇ ਪਾਸੇ ਦੇ ਨਾਲ ਨੱਕ 'ਤੇ ਹਮਲਾ ਕਰਕੇ ਉਹ ਤੋਂ ਪਹਿਲਾਂ ਬਚਿਆ ਜਾ ਸਕਦਾ ਉਹ ਵੀ ਉਹੀ ਬਚ ਸਕਦਾ ਜਿਹੜਾ ਜਾਣਕਾਰ ਹੈ ਦੂਜਾ ਨਹੀਂ ਜਾਣਕਾਰ ਨੂੰ ਤਾਂ ਪਤਾ ਹੁੰਦਾ ਵੀ ਕੁੱਤਾ ਕਿੰਨਾ ਹਮਲਾ ਕਰਦਾ ਕਿਵੇਂ ਕਰਦਾ ਦੂਜੇ ਤਾਂ ਵਿਚਾਰੇ ਨੂੰ ਪਤਾ ਨਹੀਂ ਹੁੰਦਾ ਸੋ ਇਸ ਤਰੀਕੇ ਦੇ ਨਾਲ ਬਚਿਆ ਜਾ ਸਕਦਾ ਵੀ ਉਹਦੀ ਅੱਖ 'ਤੇ ਹਮਲਾ ਕਰੀਏ ਅੱਗੇ ਤੋਂ ਮੈਂ ਸੱਚੋ ਹੀ ਮੈਨੂੰ ਬੜਾ ਇਸ ਕਿਸਮ ਦਾ ਇੱਕ ਧੱਕਾ ਲੱਗਾ ਜਦੋਂ ਬੀਬੀਆਂ ਵਿਚਾਰੀਆਂ ਛਡਾਉਂਦੀਆਂ ਉਸ ਬੱਚੇ ਨੂੰ ਉਹਨਾਂ ਨੂੰ ਪਤਾ ਹੀ ਨਹੀਂ ਗਾ ਵੀ ਕਿਵੇਂ ਬਚੂਗਾ ਕੋਲੇ ਦੋ ਸਕੂਟਰ ਮੋਟਰਸਾਈਕਲ ਅਤੇ ਚਾਰ ਪੰਜ ਬੰਦੇ ਵੀ ਖੜ੍ਹੇ ਉਹ ਪਟੇ ਤੋਂ ਫੜ ਕੇ ਗਾਲ ਵਾਲੇ ਪਟੇ ਤੋਂ ਫੜ ਕੇ ਉਹਨੂੰ ਖਿੱਚਦੀਆਂ ਅਤੇ ਦੂਜੀਆਂ ਬੀਬੀਆਂ ਕੋਈ ਮੁੱਕੀ ਮਾਰਦੀ ਆ ਕੋਈ ਕਿਸਾਨ ਨਾ ਘਸੋਨਣ ਨਾ ਮੁੱਕੀ ਨਾ ਕੁੱਤੇ ਨੂੰ ਕੋਈ ਪਤਾ ਨਹੀਂ ਗਾ ਸਿਰਫ ਉਹਨੂੰ ਖਤਰਨਾਕ ਅੰਗਾਂ 'ਤੇ ਹਮਲਾ ਕਰਕੇ ਹੀ ਆਪਾਂ ਬਚ ਸਕਦੇ ਹਾਂ ਪਰ ਆਪਾਂ ਉਸ ਵੇਲੇ ਫੈਸਲਾ ਇਹ ਲੈਣਾ
ਵੀ ਕੁੱਤੇ ਦਾ ਨੁਕਸਾਨ ਵੀ ਘੱਟ ਤੋਂ ਘੱਟ ਹੋਵੇ, ਬੱਚੇ ਦਾ ਨੁਕਸਾਨ ਜਾਂ ਜਿਹਨੂੰ ਵੀ ਫੜਿਆ, ਔਰਤ ਨੂੰ ਫੜਿਆ ਜਾਂ ਕਿਸੇ ਨੂੰ ਫੜਿਆ, ਉਹਦਾ ਨੁਕਸਾਨ ਵੀ ਘੱਟ ਤੋਂ ਘੱਟ ਹੋਵੇ। ਪਰ ਜੇਕਰ ਕਿਸੇ ਦੀ ਜਾਨ ਦਾ ਖਤਰਾ, ਜਿਵੇਂ ਕਿਸੇ ਬੱਚੇ ਨੂੰ ਜਾਂ ਔਰਤ ਨੂੰ ਜਾਂ ਕਿਸੇ ਮਰਦ ਨੂੰ ਇਹੋ ਜਿਹੇ ਥਾਂ ਫੜ ਲਿਆ ਜਿੱਥੇ ਉਹ ਮਾਰ ਸਕਦਾ, ਉਹਨੂੰ ਤਾਂ ਕੁੱਤੇ ਦੀ ਜਾਨ ਦੀ ਵੀ ਕੋਈ ਪਰਵਾਹ ਕਰਨ ਦੀ ਲੋੜ ਨਹੀਂ ਗੀ, ਫਿਰ ਅਸੀਂ ਉਹਦੀ ਅੱਖ 'ਤੇ ਹਮਲਾ ਕਰ ਸਕਦੇ ਹਾਂ, ਉਹਦੀ ਜਾਨ ਬਚ ਜੂਗੀ, ਪਰ ਉਹ ਅੱਖ ਦਾ ਉਹਦੀ ਦਾ ਨੁਕਸਾਨ ਹੋ ਸਕਦਾ। ਅੱਖ ਦਾ ਨੁਕਸਾਨ ਕੋਈ ਵੱਡਾ ਨਹੀਂ ਗਾ ਜਾਨ ਦੇ ਮੂਹਰੇ, ਆਪਾਂ ਸਿਰਫ ਫੈਸਲਾ ਲੈਣਾ ਉਸ ਹਮਲੇ ਨੂੰ ਦੇਖਦੇ ਹਾਂ। ਇਸੇ ਤਰ੍ਹਾਂ ਹਮਲਾ ਸਾਡੇ ਪਸ਼ੂਆਂ ਦਾ ਹੁੰਦਾ, ਪਸ਼ੂਆਂ ਦੇ ਹਮਲੇ ਵਾਸਤੇ ਵੀ ਅਸੀਂ ਇਹ ਢੰਗ ਤਰੀਕਾ ਵਰਤ ਸਕਦੇ ਹਾਂ। ਉਹਦੇ ਵਾਸਤੇ ਸਿਰਫ ਅੱਖ ਹੀ ਕੰਮ ਕਰਦੀ ਆ, ਹੋਰ ਕੋਈ ਨਹੀਂ ਕੰਮ ਕਰਦੀ। ਤੁਹਾਨੂੰ ਕਿਸੇ ਜਾਨਵਰ ਨੇ ਸਿੱਟ ਲਿਆ, ਢਾਹ ਲਿਆ, ਉਹ ਜਾਨਵਰ ਤੋਂ ਬਚਣ ਵਾਸਤੇ ਕੋਈ ਤਰੀਕਾ ਨਹੀਂ। ਹੋਰ ਤੁਸੀਂ ਉਹਦੇ ਸਿਰ ਚਾਬੀ ਮਾਰੋਗੇ, ਨਹੀਂ ਕੰਮ ਕਰੂਗੀ, ਕਿਤੇ ਹੋਰ ਚਾਬੀ ਮਾਰੋਗੇ, ਨਹੀਂ ਕੰਮ ਕਰੂਗੀ। ਸਿਰਫ ਉਹਦੀ ਅੱਖ 'ਤੇ ਹੀ ਹਮਲਾ ਇਸ ਚਾਬੀ ਦਾ ਕਰਕੇ ਅਸੀਂ ਬਚ ਸਕਦੇ ਹਾਂ। ਸੋ ਮੈਂ ਅੱਜ ਦੀ ਇਹ ਵੀਡੀਓ ਸਿਰਫ ਕਿਉਂਕਿ ਸਾਡੀ ਮੈਨੂੰ ਬਹੁਤ ਵੱਡੀ ਪੱਧਰ 'ਤੇ ਸੋਸ਼ਲ ਮੀਡੀਆ 'ਤੇ ਇਹੋ ਜਿਹੀਆਂ ਵੀਡੀਓ 'ਤੇ ਇਹੋ ਜਿਹਾ ਸਾਰਾ ਕੁਛ ਵੇਖਣ ਦਾ ਮੌਕਾ ਮਿਲਿਆ, ਮੈਨੂੰ ਬੜਾ ਇਸ ਗੱਲ ਦਾ, ਕਿਉਂਕਿ ਮੇਰੇ ਕੋਲ ਸਾਡੇ ਬੱਚੇ ਆ ਜਿੰਨੇ ਮੈਂ ਪ੍ਰਾਇਮਰੀ ਸਕੂਲ 'ਚ ਪੜ੍ਹਾਉਂਦਾ ਰਿਹਾ, ਜਿੰਨੇ ਵੀ ਬੱਚੇ ਆ ਉਹਨਾਂ ਬੱਚਿਆਂ ਨੂੰ ਵੀ ਮੈਂ ਦੱਸਦਾ ਰਿਹਾ। ਅਤੇ ਜਦੋਂ ਆਪਾਂ ਕਿਸੇ ਕੁੜੀ, ਫਰਜ਼ ਕੀਤਾ ਕਿਸੇ ਕੁੜੀ 'ਤੇ ਕੋਈ ਹਮਲਾ ਕਰਦੇ ਆ, ਕੋਈ ਬਦਮਾਸ਼ ਆ, ਕੋਈ ਦੋ ਤਿੰਨ ਹੋਰ ਆ, ਕੋਈ ਜਾਂ ਕਿਸੇ ਕਿਸਮ ਦਾ ਕੋਈ ਸ਼ਰਾਬੀ ਕਿਸਮ ਦਾ ਵਿਅਕਤੀ ਆ, ਉਹ ਲੜਕੀ ਵੀ ਆਪਣੇ ਬਚਾਅ ਵਾਸਤੇ ਚਾਬੀ ਨੂੰ ਇਸ ਤਰ੍ਹਾਂ ਵਰਤ ਸਕਦੀ ਹੈ। ਜਦੋਂ ਅਸੀਂ ਕਿਸੇ ਪੁਲਿਸ ਟ੍ਰੇਨਿੰਗ ਦੇ ਵਿੱਚ ਹਿੱਸਾ ਲੈਂਦੇ ਹਾਂ ਆਪਦੇ ਬਚਾਅ ਦੇ ਢੰਗਾਂ ਬਾਰੇ, ਤਾਂ ਉਹ ਸਾਨੂੰ ਅਖਬਾਰ ਨੂੰ ਇਕੱਠਾ ਕਰਕੇ, ਅਖਬਾਰ ਦੀ ਬਹੁਤ ਸਖ਼ਤ ਤਹਿ ਬਣਾ ਕੇ ਉਹਨੂੰ ਮਰੋੜ ਲੈਣਾ, ਮਰੋੜ ਕੇ ਆਪਾਂ ਨੂੰ ਪਤਾ ਵੀ ਉਹਨੂੰ ਇਕੱਠਾ ਕਰਕੇ, ਜਦੋਂ ਆਪਾਂ ਸਖ਼ਤ, ਜਿਵੇਂ ਆਪਾਂ ਪਰੌਂਠਾ ਬਣਾਉਂਦੇ ਹਾਂ, ਪਰੌਂਠਾ ਬਣਾਉਣ ਵੇਲੇ ਆਪਾਂ ਚਾਰ ਚੁਫੇਰੇ ਮਰੋੜ ਕੇ ਇਕੱਠਾ ਕਰ ਲੈਂਦੇ ਹਾਂ, ਇਸੇ ਤਰ੍ਹਾਂ ਉਸ ਅਖਬਾਰ ਨੂੰ ਇਕੱਠਾ ਕਰਕੇ ਆਪਦੀ ਮੁੱਠੀ ਦੇ ਵਿੱਚ ਲੈ ਕੇ ਉਹ ਵੀ ਇੱਕ ਹਥਿਆਰ ਬਣ ਜਾਂਦਾ। ਇਹ ਪੁਲਿਸ ਮੁਲਾਜ਼ਮ ਦੱਸਦੇ ਆ ਜਦੋਂ ਅਸੀਂ ਬਚਾਅ ਕਰਨਾ, ਮਤਲਬ ਫਿਰ ਜੇਕਰ ਸਾਡੇ ਕੋਲ ਜਿਵੇਂ ਅਖਬਾਰ ਤਾਂ ਜੇ ਹੋਊਗਾ ਤਾਂ ਹੀ ਵਰਤਾਂਗੇ, ਪਰ ਇਸ ਅੱਜ ਦੇ ਜ਼ਮਾਨੇ 'ਚ ਚਾਬੀ ਸਭ ਤੋਂ ਵੱਡਾ ਹਥਿਆਰ ਹੋ ਸਕਦਾ। ਇਹ ਆਮ ਕਰਕੇ ਸਾਨੂੰ ਸੌਖਾ ਉਪਲਬਧ ਹੁੰਦਾ, ਨੇੜੇ ਹੁੰਦਾ, ਮੋਟਰਸਾਈਕਲ ਸਕੂਟਰ ਆ ਕੇ ਕੋਲੇ ਖੜ੍ਹਦੇ ਆ ਉਹਨਾਂ 'ਚ ਹੁੰਦੀ ਹੈ। ਇਸ ਕਰਕੇ ਮੈਂ ਯਤਨ ਕੀਤਾ ਸੀ ਅੱਜ ਦੀ ਇਹ ਵੀਡੀਓ ਦਾ ਵੀ ਲੋਕਾਂ ਤੱਕ ਪਹੁੰਚੇ ਅਤੇ ਆਪਦਾ ਬਚਾਅ ਘੱਟੋ ਘੱਟ ਬੱਚੇ ਅਤੇ ਬੀਬੀਆਂ ਅਤੇ ਹੋਰ ਸਾਰੇ ਕਰ ਸਕਣ। ਮੇਰੀ ਇੱਕੋ ਹੀ ਬੇਨਤੀ ਆ ਸਾਰੇ ਸਾਥੀਆਂ ਨੂੰ, ਬਈ ਆਪਣੇ ਪਰਿਵਾਰਾਂ 'ਚ ਆਪਣੇ ਬੱਚਿਆਂ ਛੋਟਿਆਂ ਨੂੰ, ਆਪਣੇ ਦੂਜਿਆਂ ਸਾਰਿਆਂ ਨੂੰ ਇਸ ਹਥਿਆਰ ਨੂੰ ਵਰਤਣਾ ਜ਼ਰੂਰ ਸਿਖਾਓ ਤਾਂ ਕਿ ਉਹ ਆਪਦੀ ਸੁਰੱਖਿਆ ਆਪ ਕਰ ਸਕਣ। ਬਹੁਤ ਮਿਹਰਬਾਨੀ। ਇੱਕੋ ਹੀ ਬੇਨਤੀ ਆ ਵੀ ਵੀਡੀਓ ਨੂੰ ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤਾਂ ਕਿ ਆਪਾਂ ਇਹੋ ਜਿਹੀਆਂ ਜਿਹੜੀਆਂ ਵੀਡੀਓ ਆ, ਮੈਂ ਵੱਖ ਵੱਖ ਵਿਸ਼ਿਆਂ 'ਤੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਦਾ, ਤੁਹਾਡੇ ਸਾਥ ਦੀ ਵੀ ਲੋੜ ਹੈ ਤਾਂ ਹੀ ਇਹ ਲੋਕਾਂ ਤੱਕ ਪਹੁੰਚ ਸਕਦੀਆਂ। ਕਿਰਪਾ ਕਰਕੇ ਥੋੜ੍ਹਾ ਜਿਹਾ ਹੱਥ ਹਟਾਓ ਆਪਦਾ, ਥੋੜ੍ਹੀ ਜਿਹੀ ਕੋਸ਼ਿਸ਼ ਕਰੋ ਅਤੇ ਸਬਸਕ੍ਰਾਈਬ ਦਾ ਬਟਨ ਜਾਂ ਸ਼ੇਅਰ ਦਾ ਬਟਨ ਜ਼ਰੂਰ ਦਬਾਓ। ਮਿਹਰਬਾਨੀ, ਬਹੁਤ ਧੰਨਵਾਦ ਜੀ ਸਾਰੇ ਸਾਥੀ।